ਬਾਰ-ਬਾਰ ਬਗਾਵਤ ਕਰਕੇ ਪਾਰਟੀ ਨੂੰ ਅਲਵਿਦਾ ਕਹਿਣ ਵਾਲੇ ਆਗੂਆਂ ਤੇ ਵੀ ਕੈਪਟਨ ਅਮਰਿੰਦਰ ਸਿੰਘ ਨੇ ਸਖਤ ਰੁਖ ਅਖਤਿਆਰ ਕੀਤਾ। ਕੈਪਟਨ ਅਮਰਿੰਦਰ ਸਿੰਘ ਨੇ ਸਪਸ਼ਟ ਕਰ ਦਿੱਤਾ ਕਿ ਅਜਿਹੇ ਆਗੂਆਂ ਨੂੰ ਕਾਂਗਰਸ ਵਿੱਚ ਮੁੜ ਤੋਂ ਐਂਟਰੀ ਨਹੀਂ ਮਿਲੇਗੀ। ਪਾਰਟੀ ਤੋਂ ਬਗਾਵਤ ਕਰਕੇ ਬਾਹਰ ਹੋ ਚੁੱਕੇ ਆਗੂਆਂ ਨੂੰ ਲੈ ਕੇ ਕੈਪਟਨ ਅਮਰਿੰਦਰ ਸਿੰਘ ਦਾ ਸਖਤ ਰਵੱਈਆ ਜਾਰੀ ਹੈ। ਵੀਰ ਦਵਿੰਦਰ ਸਿੰਘ ਦੀ ਪਾਰਟੀ ਵਿੱਚ ਵਾਪਸੀ ਦੇ ਸਵਾਲ ਤੇ ਪਹਿਲਾਂ ਤਾਂ ਕੈਪਟਨ ਪੱਤਰਕਾਰਾਂ ਨਾਲ ਮਜ਼ਾਕ ਕਰਦੇ ਨਜ਼ਰ ਆਏ, ਪਰ ਬਾਅਦ ਵਿੱਚ ਪੂਰੀ ਗੰਭੀਰਤਾ ਨਾਲ ਜਵਾਬ ਦਿੰਦੇ ਹੋਏ ਤਸਵੀਰ ਸਪਸ਼ਟ ਕਰ ਦਿੱਤੀ। ਕੈਪਟਨ ਨੇ ਕਿਹਾ ਕਿ ਵਾਰ-ਵਾਰ ਅਨੁਸ਼ਾਸਨ ਭੰਗ ਕਰਕੇ ਪਾਰਟੀ ਤੋਂ ਬਾਹਰ ਜਾਣਾ ਤੇ ਫਿਰ ਤੋਂ ਵਾਪਸੀ ਕਰਨ ਦਾ ਸਿਸਟਮ ਨਹੀਂ ਚੱਲੇਗਾ। ਔਨ ਦ ਡਿਸਪਲਿਨਰੀ ਮੈਟਰਸ ਬੋਥ ਐਟ ਦ ਦਿੱਲੀ ਲੈਵਲ ਐਟ ਦ ਏਆਈਸੀਸੀ ਮੈਂਬਰ ਐਂਡ ਪੀਸੀਸੀ ਵਿਚ ਆਈ ਟੁਕ ਐਂਡ ਦੈਟ ਮੈਟਰ ਹੈਜ਼ ਟੂ ਸਟੈਂਡ। ਯੂ ਕੈਨ ਨਾਟ, ਦਿਸ ਇਜ਼ ਨਾਟ ਅ ਜੋਕ ਦੈਟ ਯੂ ਕੋਈ ਵਾਪਸ ਤੁਸੀਂ ਕਿਸ ਨੂੰ ਕੱਢ ਦਿਓ ਫਿਰ ਵਾਪਸ ਲੈ ਲਓ ਫਿਰ ਕੱਢ ਦਿਓ ਵਾਪਸ ਲੈ ਲਓ, ਮਖੌਲ ਤਾਂ ਨਹੀਂ ਹੈ। ਉਧਰ ਅੰਬਿਕਾ ਸੋਨੀ ਨੇ ਦਾਅਵਾ ਕੀਤਾ ਕਿ ਕੈਪਟਨ ਦੀ ਲੀਡਰਸ਼ਿਪ ਵਿੱਚ ਪੰਜਾਬ ਕਾਂਗਰਸ ਇਕਜੁੱਟ ਹੋ ਕੇ ਆਗਾਮੀ ਵਿਧਾਨ ਸਭਾ ਚੋਣਾਂ ਲੜੇਗੀ। ਮੈਂ ਇਹਨਾਂ ਦੇ ਨਾਲ ਟੀਮ ਬਣ ਕੇ, ਬੇਸ਼ੱਕ ਮੈਨੂੰ ਕੈਂਪੇਨ ਦਾ ਇੰਚਾਰਜ ਬਣਾਇਆ ਹੋਏ, ਮਗਰ ਅਸੀਂ ਫੈਸਲਾ ਕੀਤਾ ਕਿ ਅਸੀਂ ਇਕਜੁੱਟ ਹੋ ਕੇ ਯੂਨਾਈਟਿਡਲੀ ਇਹ ਆਉਣ ਵਾਲੇ ਚੋਣਾਂ ਵਾਸਤੇ ਕੰਮ ਕਰਾਂਗੇ ਔਰ ਜਿਹੜੇ ਅਹਿਮ ਮੁੱਦੇ ਨੇ ਉਹ ਹਰ ਘਰ ਵਿੱਚ ਅਸੀਂ ਉਠਾਉਣ ਵਿੱਚ ਸਕਸ਼ਮ ਹੋਵਾਂਗੇ ਔਰ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਥੱਲੇ ਸਾਰੇ ਅਸੀਂ ਜੁੱਟ ਕੇ ਇਕਜੁੱਟ ਹੋ ਕੇ ਕੰਮ ਕਰਾਂਗੇ। ਕੈਪਟਨ ਅਮਰਿੰਦਰ ਸਿੰਘ ਨੇ ਮੁੜ ਤੋਂ ਦੁਹਰਾਇਆ ਕਿ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਵਿੱਚ 40% ਟਿਕਟਾਂ ਨੌਜਵਾਨ ਉਮੀਦਵਾਰਾਂ ਨੂੰ ਦਿੱਤੀਆਂ ਜਾਣਗੀਆਂ। 117 ਸੀਟਾਂ ਨੇ ਐਂਡ ਰਾਹੁਲ ਜੀ ਅਨਾਊਂਸ ਦੈਟ ਡੇ ਦੈਟ 35-40 ਸੀਟਸ ਵਿਲ ਬੀ ਗਿਵਨ ਟੂ ਦ ਯੂਥ। ਸੋ 35 ਤੁਹਾਡੇ ਸਾਹਮਣੇ, ਤੁਹਾਨੂੰ ਤਾਂ ਦੱਸਿਆ ਸੀ ਪ੍ਰੈਸ ਕਾਨਫਰੰਸ ਜਦ ਉਰੇ ਆਏ ਸੀ, 35-40 ਸੀਟਾਂ। ਨੌਜਵਾਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਹੀ ਕੈਪਟਨ ਅਮਰਿੰਦਰ ਸਿੰਘ ਨੇ ਕਾਫੀ ਵਿਦ ਕੈਪਟਨ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਹੈ। ਕੁਲਵੀਰ ਦੀਵਾਨ, ਜ਼ੀ ਮੀਡੀਆ, ਚੰਡੀਗੜ੍ਹ।